ਲਓ ਜੀ, ਜਿਹੜੇ ਬਿਜਲੀ ਦਾ ਕੰਮ ਕਰਦੇ ਜ਼ਿਆਦਾ ਲਾਈਨ 'ਤੇ ਸਿੱਧਾ ਕੰਮ ਕਰਦੇ ਉਹਨਾਂ ਦੇ ਲਈ ਟੂਲ ਆ ਗਿਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਆਹ ਦੇਖੋ ਜੀ ਚਾਬੀਆਂ ਅਲੱਗ ਅਲੱਗ ਨੰਬਰ ਦੀਆਂ, ਹੈ ਨਾ। ਇਹਦੇ ਉੱਪਰ ਖਾਸ ਕਿਸਮ ਦਾ ਇੱਕ ਪਲਾਸਟਿਕ ਚੜਿਆ ਜਿਹੜਾ ਕਿ ਲਿਖਿਆ 1100-1000 ਵੋਲਟ ਜੀ ਤੱਕ ਇਹਦੇ ਵਿੱਚ ਦੀ ਜਿਹੜਾ ਕਰੰਟ ਉਹ ਪਾਸ ਨਹੀਂ ਹੁੰਦਾ। ਜਿੰਨੇ ਵੀ ਇਹਦੇ ਟੂਲ ਹੈ ਨਾ, ਜਿਵੇਂ ਗੋਟੀ ਹੋ ਗਈ, ਹੈ ਨਾ, ਗੋਟੀ ਦੇ ਨਾਲ ਇਹ ਵਾਲੀ ਆਪਣੀ ਹੋ ਗਈ ਟਾਮੀ, ਜਾਂ ਕੋਈ ਪਲਾਸ ਆ, ਜਿੰਨੇ ਵੀ ਇੰਸੂਲੇਸ਼ਨ ਕੀਤੇ ਹੋਏ ਸਾਰੇ ਆਹ ਦੇਖੋ ਪੂਰਾ ਕਵਰ ਹੋ ਗਿਆ ਜੀ। ਇਹ ਸਪੈਸ਼ਲ ਉਹਨਾਂ ਲੋਕਾਂ ਲਈ ਆ ਜਿਹੜੇ ਬਿਜਲੀ ਦੀ ਲਾਈਨ 'ਤੇ ਸਿੱਧਾ ਕੰਮ ਕਰਦੇ ਆ, ਸਿੱਧਾ ਬਿਜਲੀ ਨੂੰ ਹੱਥ ਲਗਾਉਂਦੇ ਆ, ਉਹਨਾਂ ਦੀ ਸੇਫਟੀ ਲਈ ਇਹ ਵਾਲੀ ਕਿੱਟ ਆ ਜੀ ਇਹ ਪੂਰੀ। ਇਹਦੀ ਜੇ ਆਪਾਂ ਕਿੱਟ ਦੀ ਕੀਮਤ ਦੀ ਗੱਲ ਕਰਦੇ ਹਾਂ, ਲਗਭਗ 35,000 ਰੁਪਏ ਦੇ ਆਸ ਪਾਸ ਇਸ ਕਿੱਟ ਦੀ ਕੀਮਤ ਆ। ਇਹ ਤਾਰਾਂ ਛਿੱਲਣ ਵਾਲਾ ਚਾਕੂ, ਠੀਕ ਆ ਜੀ, ਅਤੇ ਲਓ ਜੀ।